सत श्री अकाल, एबीपी सांझा देख रहे दर्शकों का स्वागत है। मैं चरणजीत कौर। नवजोत सिंह सिद्धू सलाखां दे पिछे पहुंच चुके ने। रोड रेज दा उह मामला जो 3 दहाकियां तक कोर्ट कचहरियां च घूमदा रहा, उसका अंजाम यह होया कि नवजोत सिंह सिद्धू अज जेल दे विच ने, पटियाला जेल चो कैद कट्टणगे। पर आखिर क्यों एक सफल क्रिकेटर अते शानदार सियासतदान इस मोड़ ते पहुंचा? की है पूरा मामला ते पूरा घटनाक्रम, जेल तक पहुंचण दा की रहा, यह दस रही है साडी एक खास रिपोर्ट। पंजाब कांग्रेस के सबका प्रधान नवजोत सिंह सिद्धू जेल चले गए ने। 34 साल पुराने रोड रेज केस विच पंजाब कांग्रेस के सबका प्रधान नवजोत सिंह सिद्धू नू सुप्रीम कोर्ट ने 19 मई नू 1 साल की सज़ा सुनाई सी। 20 मई नू सिद्धू ने पटियाला अदालत विच सरेंडर कर दिता। पटियाला अदालत वालों नवजोत सिंह सिद्धू नूं जेल भेजने के आदेश जारी करदिआं पुलिस के हवाले कर दिता गया सी। पुलिस पार्टी सिद्धू का मेडिकल करवाउण लई माता कौशल्या हस्पताल लैके गई। इत्थे करीब 5 बजे सिद्धू नूं लिआंदा गया सी अते 6 बजे तो बाद सिद्धू इत्थों बाहर निकले। बाहर लिया गया मेडिकल चेकअप तो बाद नवजोत सिंह सिद्धू नूं बाहर लिया गया भारी सुरक्षा तो। कोर्ट विच पेश होने बाद नवजोत सिद्धू नूं पुलिस हिरासत विच लै गया सी। 4:55 के आस पास इतों ही उन्होंने माता कौशल्या हस्पताल ले जाया गया सी। नवजोत सिंह सिद्धू इस वक्त नवजोत सिंह सिद्धू नूं इस वक्त गड्डी दे विच बिठाया गया और इस वक्त नवजोत सिंह सिद्धू नूं पुलिस की हिरासत दे विच भेज दिता गया। नवजोत सिंह सिद्धू नूं पुलिस हिरासत दे विच भेज दिता गया और इस जगह तो नवजोत सिंह सिद्धू रवाना होणगे सीधा हस्पताल दे लई, जिस जगह ते जाके नवजोत सिंह सिद्धू दा मेडिकल टेस्ट है जड़ा वो करवाया जाएगा। तो यह तस्वीर नवजोत सिंह सिद्धू ने इस वक्त पटियाला दे माता कौशल्या हस्पताल है जड़ा उत्थे ले जा सकता। करीब 4 बजे नवजोत सिद्धू पटियाला जिला अदालत विच पेश हुए सन। सिद्धू ने चीफ जुडिशियल मैजिस्ट्रेट अमित मलहान की अदालत विच आत्मसमर्पण किया। इस वक्त दी तस्वीरां नवजोत सिंह सिद्धू कोर्ट दे विच पहुंच चुके ने। तस्वीरां दे विच तुसीं देख रहे हो नवजोत सिंह सिद्धू और नवजोत सिंह सिद्धू जिहड़ा इस वक्त दिखाई दे रहे ने। तां पिछली गड्डी दे विच नवजोत सिंह सिद्धू सवार ने, उहनां दे नाल गलबात दी कोशिश है जिहड़ी उह करांगे बिना कुछ बोले। अंदर जा रहे ने, नो कह के गए ने, तां बिना कुछ बोले नवजोत सिंह सिद्धू इस वक्त अंदर जा रहे ने मीडिया दे नाल गल करन तों। जिहड़े साफ मना करते नवजोत सिंह सिद्धू नजर आए ने और बिना कोई गल किते नवजोत सिंह सिद्धू इस वक्त कोर्ट कंपलैक्स के अंदर तुसी देख सकते हो। 3:50 के आस पास नवजोत सिद्धू पटियाला स्थित अपने घर तो बाहर निकले सन। इत्थे उन्हां दे नाल कई साथी नजर आए। पुलिस वालों सख्त सुरक्षा प्रबंध किए हुए सी। हुण फाइनली नवजोत सिंह सिद्धू अपने घर तो सरेंडर करन दे लई कोर्ट दे विच जा रहे ने और करड़े सुरक्षा प्रबंधां दे विच नवजोत सिंह सिद्धू नूं इत्थों लिजाया जा रहा है और यादविंदरा कलोनी दे कोठी दे विच मौजूद नवजोत सिंह सिद्धू दी कोठी दे बाहर दियां तस्वीरां तुहानूं असीं दिखा रहे हां, जिथों हुण नवजोत सिंह सिद्धू ब्लू कलर दा कुर्ता पजामा पा के बैठे हुए नवतेज सिंह चीमा उन्हां दी गड्डी चला रहे ने।
इस तमाम प्रक्रिया तो पहला नवजोत सिद्धू ने सेहत ठीक न होने का हवाला दे के सुप्रीम कोर्ट विच पहुंच करके आत्म समर्पण लई मुहलत मंगी सी। इस उत्ते सुनवाई नहीं हुई। सुप्रीम कोर्ट ने तत्काल सुन तो इनकार कर दिता सी। सिद्धू के वकीलों को उम्मीद सी कि दोपहर बाद फिर सुप्रीम कोर्ट के अगे अर्जेंट सुनवाई की मंग की जाएगी, पर सुप्रीम कोर्ट विच सुनवाई नहीं हुई। 34 साल पुराने रोडरेज केस विच पंजाब कांग्रेस के सबका प्रधान नवजोत सिंह सिद्धू नू सुप्रीम कोर्ट ने 19 मई नू 1 साल की सज़ा सुनाई सी। इल्जामा मुताबक सिद्धू वालों मारे मुके कारण 63 साल गुरनाम सिंह की हस्पताल विच मौत हो गई सी। कोर्ट ने 4 साल पहले दिते अपने फैसले नू बदल दिता है। उस समय अदालत ने सिर्फ 1000 का जुर्माना ला के सिद्धू नू छड़ दिता सी। सुप्रीम कोर्ट ने पुनर्विचार अर्जी ते अपना फैसला सुनाया सी। सुप्रीम कोर्ट के फैसले बाद नवजोत सिद्धू ने ट्वीट करके कहा सी कि वह कानून की आज्ञा का पालन करनगे। पीड़ित परिवार ने सुप्रीम कोर्ट के फैसले उपर संतुष्टि जताई सी। कहा सी कि उन्होंने हुण इंसाफ मिले है। बाबा जी का शुक्रिया अदा करते हैं। मेरे सौरा साहब सीगे जी, सरदार गुरनाम सिंह जी, कितनी उम्र थी उन्होंने? 50 साल ਦੇ ਸੀਗੇ ਜੀ। ਜੀ ਕੀ ਕਰਨਾ ਕਰਮ ਕੀ ਸੀ ਦੱਸੋ? ਉਹ ਖੇਤੀਬਾੜੀ ਦਾ ਕੰਮ ਕਰਦੇ ਸੀ, ਆਪਣਾ ਕਾਰੋਬਾਰ ਸੀ ਘਰ ਦਾ, ਟਰਾਂਸਪੋਰਟ ਵਗੈਰਾ ਦਾ ਜੀ। ਹਾਂਜੀ, ਲੈਂਡਲੋਰਡ ਸੀਗੇ ਉਹ ਜੀ। ਥੈਂਕ ਯੂ ਵੈਰੀ ਮੱਚ ਫॉर द ਸੁਪਰੀਮ ਕੋਰਟ, ਸਾਨੂੰ ਐਨੀ ਜਜਮੈਂਟ ਦੇਣ ਵਾਸਤੇ, ਵੀ ਆਰ ਵੈਰੀ ਥੈਂਕਫੁਲ ਟੂ ਦੈਮ ਜੀ। ਪਰ ਇੰਨੇ ਸਾਲ ਲੱਗ ਗਏ ਤਾਂ ਇਸ ਕੇਸ ਵਾਸਤੇ 1 ਸਾਲ ਦੀ ਸਜ਼ਾ ਤਾਂ ਲੱਗਦਾ ਹੈ। ਇਹ ਜੀ ਪਰਮਾਤਮਾ ਨੂੰ ਪਤਾ ਹੈ ਕਿਸ ਨੂੰ ਕਦੋਂ ਕਿਵੇਂ ਮਿਲਣੀ ਹੈ। ਇਹ ਸਭ ਪਰਮਾਤਮਾ ਦੇ ਹੱਥ ਹੈ, ਜਿਸ ਦਾ ਜੋ ਜਿੰਨਾ ਉਹਨਾਂ ਰੱਬ ਦੇ ਦਿੰਦਾ। ਅਸੀਂ ਇਸੇ ਬਾਰੇ ਕੁਝ ਨਹੀਂ ਕਹਿ ਸਕਦੇ। उधर दूजे पासे पंजाब कांग्रेस के प्रधान अमरिंदर सिंह राजा वड़िंग ने नवजोत सिद्धू नाल हमदर्दी जताई है। राजा वड़िंग ने कहा कि सिद्धू उन्होंने वड्डे भरा ने। नवजोत सिंह सिद्धू जब वो पहले अध्यक्ष थे, मैंने तब भी उनको अपना बड़ा भाई माना था, आज भी मैं उन्हें अपना बड़ा भाई मानता हूँ। और अब कोर्ट के सामने, माननीय अदालत के सामने किसी का वो अधिकार तो नहीं, वो जो भी मान जो सुप्रीम कोर्ट सब ने माना है, उनको सजा दी है, उसके ऊपर तो मैं टिप्पा टिप्पणी नहीं करना चाहता। लेकिन हाँ, मुझे इस बात का दुख है कि अच्छा होता अगर ऐसा ना होता। इस दे उल्ट कांग्रेस के ही विधायक राणा गुरजीत सिंह ने नवजोत सिद्धू नूं कोसिया। उन्हां कहा कि सिद्धू कातिल साबित होए ने, सज़ा 1 दिन जां 100 दिन की बराबर है। सिद्धू साहब कातिल साबित हो गए आ, सज़ा 100 दिन की या 1 दिन की बराबर है, दोषी ठहराए गए आ। मैं तो सिद्धू साहब नूं इक्को बेनती करना चाहुंदा कि सिद्धू साहब असीं ओह लोग नहीं कि जिहड़ा डिग्गे दे उत्ते ठुडे मारीए। जे कितें कोई होर हुंदा, तुसीं जिदा 147 चलदी है, इदां तुहाडी जीप चलदी आ, तुसीं रुकणा ही नहीं सी, तुहानूं पता ही नहीं लगना सी तुसीं बोलदे की हो, फिर बाद ठोको ताली कर देना सी। 19 मई नूं सुप्रीम कोर्ट दे फैसले तो पहला नवजोत सिद्धू ने पटियाला विच महंगाई खिलाफ रोस प्रदर्शन किया सी। इस दौरान नवजोत सिद्धू ने हाथी उपर चढ़ के मोदी सरकार खिलाफ रोस जताया सी। महंगाई खिलाफ रोस प्रदर्शन बाद नवजोत सिद्धू पटियाला स्थित अपनी रिहायश उपर ही रुके हुए सन। 19 मई नूं दोपहर बाद सिद्धू खिलाफ रोड रेज मामले विच सुप्रीम कोर्ट का फैसला आ गया, जिस विच कोर्ट ने सिद्धू नूं 1 साल की सज़ा सुनाई। नवजोत सिंह सिद्धू के लिए साल बेहद खराब रहा, क्योंकि पहला विधायकी खुशी, फिर प्रधानगी भी गई, तो हूँ तो सलाखों के पिछे ही जाना पै। खैर इतने रुकते एक छोटे जे ब्रेक दे ली, पर ब्रेक के उस पार तुम दसांगे कि हूँ आप सरकार तो अपने ही किस मसले पर पूछन लगे ने सवाल।
बेअदबी अते गोलीकांड मामले दे विच चिरां तों अधूरा पिया इंसाफ पंजाब दी दुख दी रग है। इस मामले ते पहलां ही दो सरकारां किरकिरी करवा चुकियां ने, हुण मान सरकार भी सवालां दे विच है। सवाल होर भी तिखे उदों लगदे ने जदों अपने ही पुछण। हुण कुंवर विजय प्रताप सिंह दे वल्लों मान सरकार नूं चिट्ठी लिखी गई है। मुख्यमंत्री नूं लिखी इस चिट्ठी दे विच कुंवर विजय प्रताप ने एतराज़ जताया, नाल ही कहा है कि केसां दी ठीक तरीके दे नाल पैरवी नहीं हो रही ते इसे दे नाल विरोधियां नूं मौका मिल गया मान सरकार नूं घेरन दा। आम आदमी पार्टी के जिहड़े इरादे आ उह साडे गुरुआं नूं लै के, बहबल कला कांड नूं लै के, पंजाब दे माहौल नूं लै के आम आदमी पार्टी के इरादे नेक नहीं आ। आम आदमी पार्टी की सरकार आ तो उहनां दे अपने ही एम एल ए जदों इह इल्जाम ला रहे आ कि इहनां केसां दी सही पैरवाई नहीं हुंदी, तां आपां अंदाजा लगा सकदे आ कि आम आदमी पार्टी अपने स्टैंड ते कित्थे खड़ी आ। बेअदबी का मुद्दा बहुत प्रमुख तौर ते जी उहनूं अंडर कारपेट करना चाहुंदी आम आदमी पार्टी। विरोधियों के तिखे हमले ने मान सरकार ते ते मसला है ओ जिसने पहला ही दो सरकारां दी जमीन हिला दित्ती सी अते हुण इस चिट्ठी बहाने बेअदबी अते गोलीकांड मामले ते सियासी विरोधी मान सरकार दुआले हो गए ने। कोई होर ही सवाल चुकदा तां आम आदमी पार्टी दी सरकार ए कह दिंदी कि विरोधी ने, पर इह सवाल मान सरकार नूं होर भी चुभणे चाहीदे ने, क्योंकि सवाल पुछण वाले भी कोई गैर नहीं सगों आप दे अपने ही विधायक कुंवर विजय प्रताप ने। विधायक कुंवर विजय प्रताप खफा ने, क्यों ओह इन्हां ने इस चिट्ठी दे विच विस्तार दे नाल दस्सिया। तुहाडे ध्यान विच लिआंदा जांदा है कि बैबल कलां अते कोटकपुरा गोलीकांड मामले च कई रिट पटीशनां माणयोग पंजाब अते हरियाणा हाई कोर्ट, माणयोग सुप्रीम कोर्ट विच विचार अधीन पईआं ने। मैनूं अजिही जानकारी मिली है कि इन्हां केसां च सही तरीके नाल पैरवी नहीं हुई। इह वी पता लग्गिआ कि फरीदकोट सैशन कोर्ट च प्रोसीक्यूशन वल्लों इन्हां केसां नूं ढिले रवैये नाल नजिठिआ जा रिहा है। ਤੁਸੀਂ ਇਹ ਚੰਗੀ ਤਰ੍ਹਾਂ ਜਾਣਦੇ ਹੋ ਕਿ ਮੈਂ 9 ਅਪ੍ਰੈਲ 2021 ਨੂੰ ਆਪਣੀ IPS ਦੀ ਸਰਵਿਸ ਇਸੇ ਲਈ ਛੱਡੀ ਸੀ ਕਿ ਤਤਕਾਲੀ ਸਰਕਾਰ ਦਾ ਰਵੱਈਆ ਹਾਈ ਪ੍ਰੋਫਾਈਲ ਦੋਸ਼ੀਆਂ ਨੂੰ ਸਜ਼ਾ ਦਿਵਾਉਣ ਦੇ ਪੱਖ 'ਚ ਨਹੀਂ ਸੀ। ਮੈਨੂੰ ਪਤਾ ਲੱਗਿਆ ਕਿ ਮੁਲਜ਼ਮ ਬਹਿਬਲ ਕਲਾਂ ਕੇਸ ਦੀ ਜਾਂਚ ਅਤੇ ਫਰੀਦਕੋਟ ਕੋਰਟ 'ਚ ਜਾਰੀ ਟ੍ਰਾਇਲ ਨੂੰ ਰੱਦ ਕਰਵਾਉਣ ਅਤੇ ਬਾਹਰ ਨਿਕਲਣ ਦੇ ਲਈ ਪੂਰਾ ਜ਼ੋਰ ਲਾ ਰਹੇ ਨੇ। ਚਿੱਠੀ ਨਸ਼ਰ ਹੋਣ ਦੀ ਦੇਰ ਸੀ ਕਿ ਵਿਰੋਧੀਆਂ ਨੇ ਮਾਨ ਸਰਕਾਰ ਦੀ ਘੇਰਾਬੰਦੀ ਕਰਨ 'ਚ ਇੱਕ ਵੀ ਪਲ ਨਾ ਗਵਾਇਆ। ਜਿਹੜਾ ਇਮਾਨਦਾਰ ਅਫਸਰ ਕੁੰਵਰ ਵਿਜੇ ਪ੍ਰਤਾਪ, ਜਿਹੜਾ ਕਿ ਇਹਨਾਂ ਦਾ MLA ਵੀ ਆ, ਬਜਾਏ ਕਿ ਉਹਨੂੰ ਜ਼ਿੰਮੇਵਾਰੀ ਦੇਣ ਦੇ ਕਿ ਇਸ ਬਹਿਬਲ ਕਲਾਂ ਕਾਂਡ ਦੀ, ਕਿਉਂਕਿ ਉਸਨੇ ਸਾਰਾ SIT ਦੀ ਜਾਂਚ ਉਸਨੇ ਕੀਤੀ ਸੀ, ਬਜਾਏ ਉਸਨੂੰ ਜ਼ਿੰਮੇਵਾਰੀ ਦੇਣ ਦੇ ਉਸਨੂੰ ਅੱਜ ਸਾਈਡਲਾਈਨ ਕੀਤਾ। ਸੋ ਇਸ ਕਰਕੇ ਇੱਥੋਂ ਇਹ ਸਾਫ਼ ਪ੍ਰਤੀਤ ਹੋ ਰਿਹਾ ਕਿ ਆਮ ਆਦਮੀ ਪਾਰਟੀ ਦੇ ਜਿਹੜੇ ਇਰਾਦੇ ਆ ਉਹ ਸਾਡੇ ਗੁਰੂਆਂ ਨੂੰ ਲੈ ਕੇ, ਬਹਿਬਲ ਕਲਾਂ ਕਾਂਡ ਨੂੰ ਲੈ ਕੇ, ਪੰਜਾਬ ਦੇ ਮਾਹੌਲ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਇਰਾਦੇ ਨੇਕ ਨਹੀਂ ਆ। ਬਿਨਾਂ ਕਿਸੇ ਡਰ ਤੋਂ ਇਹ ਮੁੱਦਾ ਉਠਾਉਣਾ ਚਾਹੀਦਾ ਔਰ ਅਸੀਂ ਉਹਨਾਂ ਦੇ ਨਾਲ ਖੜੇ। ਕੁੰਵਰ ਵਿਜੇ ਪ੍ਰਤਾਪ ਦੀ ਪੂਰੀ ਅਣਦੇਖੀ ਹੋ ਰਹੀ ਆ ਔਰ ਉਹ ਸ਼ਾਇਦ ਅਣਦੇਖੀ ਸਹਿ ਵੀ ਨੇੜੇ ਰਹੇ। ਇਸ ਕੇਸ ਦੇ ਨਾਲ ਬਹੁਤ ਨੇੜੇ ਤੋਂ ਸਾਰੇ ਤੱਥ ਦੇਖੇ ਆ ਔਰ ਉਹਨਾਂ ਦੀ ਪੀੜਾ ਵੀ ਇਹੀ ਆ ਕਿ ਬਹੁਤ ਸਾਰੇ ਕੇਸਿਸ ਪੈਂਡਿੰਗ ਆ ਸੁਪਰੀਮ ਕੋਰਟ ਹਾਈ ਕੋਰਟਾਂ 'ਚ ਅਤੇ ਉਹਦੀ ਕੋਈ ਪ੍ਰੋਪਰ ਦੇਖਭਾਲ ਨਹੀਂ ਹੁੰਦੀ। ਪਿਛਲੀ ਸਰਕਾਰ ਵੇਲੇ ਵੀ ਆਮ ਆਦਮੀ ਪਾਰਟੀ ਨੇ ਅਜਿਹੇ ਇਲਜ਼ਾਮ ਲਾਏ ਸੀ ਐਡਵੋਕੇਟ ਜਨਰਲ ਦੇ ਦਫ਼ਤਰ 'ਤੇ ਕਿ ਉਹਨਾਂ ਨੇ ਕੇਸ ਨੂੰ ਸਹੀ ਢੰਗ ਨਾਲ ਨਹੀਂ ਲੜਿਆ। ਹੁਣ ਆਮ ਆਦਮੀ ਪਾਰਟੀ ਦੀ ਸਰਕਾਰ ਆ ਤਾਂ ਉਹਨਾਂ ਦੇ ਆਪਣੇ ਹੀ MLA ਜਦੋਂ ਇਹ ਇਲਜ਼ਾਮ ਲਾ ਰਹੇ ਆ ਕਿ ਇਹਨਾਂ ਕੇਸਾਂ ਦੀ ਸਹੀ ਪੈਰਵਾਈ ਨਹੀਂ ਹੁੰਦੀ, ਤਾਂ ਆਪਾਂ ਅੰਦਾਜ਼ਾ ਲਗਾ ਸਕਦੇ ਹਾਂ ਕਿ ਆਮ ਆਦਮੀ ਪਾਰਟੀ ਆਪਣੇ ਸਟੈਂਡ 'ਤੇ ਕਿੱਥੇ ਖੜੀ ਆ। ਆਮ ਆਦਮੀ ਪਾਰਟੀ ਬੇਅਦਬੀ ਦੇ ਮਾਮਲਿਆਂ 'ਚ ਜਾਂ ਬਹਿਬਲ ਕਲਾਂ ਹੱਤਿਆਕਾਂਡ ਦੇ ਵਿੱਚ ਉਹ ਕਿੱਥੇ ਖੜੀ ਆ। ਕੁੰਵਰ ਵਿਜੇ ਪ੍ਰਤਾਪ ਸਿੰਘ ਇਹਨਾਂ ਦੀ ਹੀ ਪਾਰਟੀ ਦਾ MLA ਜਿਹਨੇ ਇੱਕ ਰਿਪੋਰਟ ਦਿੱਤੀ ਸੀ, ਬੜੀ ਜਿਹਨੂੰ ਖਾਸ ਰਿਪੋਰਟ ਕਿਹਾ ਗਿਆ ਸੀ, ਉਹ ਵੀ ਮਹਿਸੂਸ ਕਰਦੇ ਕਿ ਮੇਰੀ ਰਿਪੋਰਟ ਜਿਹੜੀ ਹੈਗੀ ਉਹ ਬੇਕਾਰ ਗਈ ਹੈਗੀ ਆ। ਕੁੰਵਰ ਵਿਜੇ ਪ੍ਰਤਾਪ ਦੇ ਇਲਜ਼ਾਮਾਂ ਦੀ ਫੇਰਿਸਤ ਛੋਟੀ ਨਹੀਂ ਹੈ। ਚਿੱਠੀ 'ਚ ਅਗਾਂਹ ਉਹ ਲਿਖਦੇ ਨੇ, ਤੁਸੀਂ ਇਸ ਗੱਲ ਤੋਂ ਵੀ ਵਾਕਿਫ ਹੋ ਕਿ ਮੇਰੇ ਅਸਤੀਫਾ ਦੇਣ ਤੋਂ ਬਾਅਦ ਪੰਜਾਬ ਸਰਕਾਰ ਨੇ ਜੋ SIT ਦਾ ਗਠਨ ਕੀਤਾ ਸੀ ਉਹ ਵੀ ਇਹਨਾਂ ਮਾਮਲਿਆਂ 'ਚ ਕਿਸੇ ਤਰਕ ਸੰਗਤ ਸਿੱਟੇ 'ਤੇ ਨਹੀਂ ਪਹੁੰਚੀ। ਇਸ ਲਈ ਮੈਂ ਬੇਨਤੀ ਕਰਦਾ ਕਿ ਪੰਜਾਬ ਹਰਿਆਣਾ ਹਾਈ ਕੋਰਟ 'ਚ ਇਹਨਾਂ ਪਟੀਸ਼ਨਾਂ ਦੀ ਪੈਰਵਾਈ ਕੀਤੀ ਜਾਵੇ ਅਤੇ ਫਰੀਦਕੋਟ ਸੈਸ਼ਨ ਕੋਰਟ 'ਚ ਇਹਨਾਂ ਕੇਸਾਂ ਨੂੰ ਅੱਗੇ ਵਧਾਇਆ ਜਾਵੇ। ਮਾਮਲਾ ਸੰਜੀਦਾ ਹੈ, ਲਾਜ਼ਮ ਹੈ ਸਰਕਾਰ ਅਤੇ ਵਜ਼ੀਰਾਂ ਤੋਂ ਸਵਾਲ ਹੋਣਗੇ, ਪਰ ਜਵਾਬ ਦੇ ਨਾਂ 'ਤੇ ਬਸ ਭਰੋਸਾ ਮਿਲਿਆ ਅਤੇ ਉਹ ਵੀ ਇੰਨਾ ਕੁ। ਅਸੀਂ ਬਿਲਕੁਲ ਕਰਾ ਰਹੇ, ਤੁਸੀਂ ਘਬਰਾਓ।
वैसे पहली दफा नहीं है, इस तो पहला भी कुंवर विजय प्रताप वालों दो सीनियर अफसर की नियुक्ति तो बाद अपनी ही सरकार दे नाल किला जताया गया सी। खैर हुण गेंद सरकार दे पाले दे विच है, पर तुहानू दसदे हां कि जिन्ना मामलियां दी कुंवर विजय प्रताप गल कर रहे ने वो किन्ने पुराने ने ते मसला की है। 2015 दे विच बेअदबी हुई, उस तो बाद बहबल कलां ते कोटकपुरा गोली कांड। कुंवर विजय प्रताप कोटकपुरा गोली कांड की जांच कर रही एसआईटी दा हिस्सा सी, पर 9 अप्रैल 2021 नूं पंजाब हरियाणा हाई कोर्ट ने 99 पन्नियां दे फैसले दे विच कोटकपुरा गोली कांड की जांच कर रहे कुंवर विजय प्रताप ते अणगिणत सवाल खड़े किए, जिस मगरों हाई कोर्ट दे हुक्मां बाद 7 मई 2021 नूं ADGP LK यादव की अगुवाई हेठ SIT का गठन होया ते आदेश दिते गए कि नवी SIT गोलीबारी दी घटनावां च दर्ज 2 FIR यानी कि 14 अक्टूबर 2015 ते 7 अगस्त 2018 नूं दर्ज होई FIR की जांच करेगी। हाई कोर्ट दे इस फैसले दे बाद कुंवर विजय प्रताप ने अपनी इच्छा नाल सेवा मुक्ति ले ली। अखीर 21 जून 2021 नूं कुंवर विजय प्रताप आम आदमी पार्टी च शामिल हो गए। उन्होंने उदो दम भरिया कि इंसाफ होवेगा, पर हुण ओह वी चिट्ठियां लिख के मुख्यमंत्री तो तवज्जो मंग रहे ने, गुहार ला रहे ने कि हाई कोर्ट दे आदेशां बाद बनी SIT ने भी कुछ नहीं कीता ते अदालत दे विच इन्हां केसां दी पैरवी भी ठीक तरीके नाल नहीं हो रही। ਇੱਥੇ ਰੁਕਦੇ ਇੱਕ ਛੋਟੇ ਬ੍ਰੇਕ ਦੇ ਲਈ, ਪਰ ਬ੍ਰੇਕ ਦੇ ਉਸ ਪਾਰ ਤੁਹਾਨੂੰ ਦੱਸਾਂਗੇ ਕਿ ਅੰਮ੍ਰਿਤਸਰ ਦੇ ਨਾਲ ਕਿਉਂ ਜੁੜੇ ਨੇ ਲੁਧਿਆਣਾ ਬਲਾਸਟ ਮਾਮਲੇ ਦੇ ਤਾਰ। ਲੁਧਿਆਣਾ ਕੋਰਟ ਕੰਪਲੈਕਸ ਬਲਾਸਟ ਮਾਮਲੇ ਦੇ ਤਾਰ ਅੰਮ੍ਰਿਤਸਰ ਨਾਲ ਜੁੜੇ ਨੇ। ਅੰਮ੍ਰਿਤਸਰ ਦੇ ਵਿੱਚ STF ਨੂੰ ਵੱਡੀ ਕਾਮਯਾਬੀ ਮਿਲੀ ਹੈ ਤੇ ਇੱਕ ਮੁਲਜ਼ਮ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇਸ ਮੁਲਜ਼ਮ ਤੇ ਇਲਜ਼ਾਮ ਨੇ ਕਿ ਇਸ ਨੇ ਬਲਾਸਟ ਕਰਨ ਵਾਲੇ ਮੁੱਖ ਮੁਲਜ਼ਮ ਗਗਨਦੀਪ ਨੂੰ IED ਸਪਲਾਈ ਕਰਵਾਇਆ ਸੀ। ਹੋਰ ਕੀ ਹੋਏ ਨੇ ਖੁਲਾਸੇ, ਜਾਣ ਲਓ ਇਸ ਰਿਪੋਰਟ ਦੇ ਜ਼ਰੀਏ। ਲੁਧਿਆਣਾ ਕੋਰਟ ਬਲਾਸਟ ਵਿੱਚ ਪੰਜਾਬ STF ਨੂੰ ਵੱਡੀ ਕਾਮਯਾਬੀ ਮਿਲੀ ਹੈ। ਧਮਾਕੇ ਦੇ ਲਈ IED ਸਪਲਾਈ ਕਰਨ ਵਾਲਾ ਮੁਲਜ਼ਮ ਦਿਲਬਾਗ ਸਿੰਘ ਅੰਮ੍ਰਿਤਸਰ ਤੋਂ ਗ੍ਰਿਫਤਾਰ ਕਰ ਲਿਆ ਗਿਆ ਹੈ। ਦਿਲਬਾਗ ਸਿੰਘ ਨੂੰ STF ਵੱਲੋਂ 3 ਹੋਰ ਸਾਥੀਆਂ ਸਣੇ ਕਾਬੂ ਕੀਤਾ ਗਿਆ। ਅਦਾਲਤ ਵਿੱਚ ਧਮਾਕਾ ਕਰਨ ਵਾਲੇ ਬਰਖਾਸਤ ਕਾਂਸਟੇਬਲ ਗਗਨਦੀਪ ਨੂੰ ਦਿਲਬਾਗ ਸਿੰਘ ਨੇ IED ਮੁਹੱਈਆ ਕਰਵਾਈ ਸੀ। ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵਿੱਚੋਂ ਦਿਲਬਾਗ ਸਿੰਘ, ਸਵਿੰਦਰ ਸਿੰਘ, ਸਰਬਜੀਤ ਸਿੰਘ ਜਿਸ ਦੀ ਉਮਰ 14 ਤੋਂ 15 ਸਾਲ ਹੈ ਤੇ ਉਹ 8ਵੀਂ ਦਾ ਸਟੂਡੈਂਟ ਹੈ। ਇਸ ਦੇ ਨਾਲ ਹੀ ਹਰਪ੍ਰੀਤ ਸਿੰਘ ਨੂੰ ਵੀ ਗ੍ਰਿਫਤਾਰ ਕੀਤਾ ਗਿਆ ਹੈ। ਪੁੱਛਗਿੱਛ ਦੌਰਾਨ ਸਾਹਮਣੇ ਆਇਆ ਕਿ ਦਿਲਬਾਗ ਸਿੰਘ ਨੇ ਲੁਧਿਆਣਾ ਕੋਰਟ ਬਲਾਸਟ ਦੇ ਲਈ IED ਹਾਦਸੇ ਦੇ ਮੁਲਜ਼ਮ ਕਾਂਸਟੇਬਲ ਗਗਨ ਨੂੰ ਪਹੁੰਚਾਇਆ ਸੀ। ਹਾਲਾਂਕਿ ਗਗਨ ਦੀ ਬਲਾਸਟ ਦੌਰਾਨ ਹੀ ਮੌਤ ਹੋ ਗਈ ਸੀ। ਪੁਲਿਸ ਨੇ ਇਹ ਵੀ ਦੱਸਿਆ ਕਿ IED ਡਰੋਨ ਰਾਹੀਂ ਪਾਕਿਸਤਾਨ ਤੋਂ ਮੰਗਵਾਇਆ ਗਿਆ ਸੀ। STF ਬਾਰਡਰ ਰੇਂਜ ਕੋਲ ਇਤਲਾਹ ਸੀਗੀ ਕਿ ਕੁਝ ਜਿਹੜੇ ਅਕਿਊਜ਼ਡ ਹੈਗੇ ਉਹ ਪਾਕਿਸਤਾਨ ਤੋਂ ਡਰੱਗਸ, ਆਰਮਸ ਵਗੈਰਾ ਮੰਗਾ ਰਹੇ ਹੈਗੇ। ਇਸ ਦੇ ਬੇਸ 'ਤੇ STF ਵੱਲੋਂ FIR ਲਾਂਚ ਕੀਤੀ ਗਈ ਔਰ ਉਹਦੇ ਵਿੱਚ 4 ਬੰਦੇ ਗ੍ਰਿਫਤਾਰ ਕੀਤੇ ਗਏ। ਉਹਨਾਂ ਵਿੱਚ ਜਿਹੜੇ ਮੇਨ ਬੰਦੇ ਗ੍ਰਿਫਤਾਰ ਕੀਤੇ ਗਏ ਉਹ ਇੱਕ ਸਵਿੰਦਰ ਸਿੰਘ, ਸਰਬਜੀਤ ਸਿੰਘ, ਦਿਲਬਾਗ ਸਿੰਘ ਅਤੇ ਹਰਪ੍ਰੀਤ ਸਿੰਘ। ਦੌਰਾਨੇ ਪੁੱਛਗਿੱਛ ਜਿਹੜਾ ਦਿਲਬਾਗ ਹੈਗਾ ਔਰ ਸਵਿੰਦਰ ਹੈਗਾ ਇਹਨਾਂ ਤੋਂ 1 ਕਿਲੋ ਹੀਰੋਇਨ ਬਰਾਮਦ ਹੋਈ ਔਰ ਇਹਨਾਂ ਦੀ ਅੱਗੇ ਇੰਟੈਰੋਗੇਸ਼ਨ ਤੋਂ ਔਰ ਡਿਸਕਲੋਜ਼ਰ ਤੋਂ ਇਹ ਪਤਾ ਚੱਲਿਆ ਕਿ ਜਿਹੜਾ ਦਿਲਬਾਗ ਹੈਗਾ ਜੋ ਕਿ ਪਾਂਡੀ ਦਾ ਕੰਮ ਕਰਦਾ ਹੈ, ਹੈਰੋਇਨ ਵਗੈਰਾ ਬਾਰਡਰ ਚੱਕ ਕੇ ਲੈ ਕੇ ਆਉਂਦਾ, ਉਹ ਉਸਨੇ IED ਦੀ ਇੱਕ ਕੰਸਾਈਨਮੈਂਟ ਸੁਰਮੁਖ ਕੋਲੋਂ ਦਸੰਬਰ ਦੇ ਮਹੀਨੇ 'ਚ ਲਿੱਤੀ ਸੀ। ਇਹ ਅੱਗੇ ਜਿਹੜੀ IED ਹੈਗੀ, ਜਿਹੜਾ ਡਿਸਮਿਸ ਕਾਂਸਟੇਬਲ ਸੀਗਾ ਆਪਣੇ ਗਗਨ ਲੁਧਿਆਣਾ ਕੋਰਟ ਕੰਪਲੈਕਸ, ਹਾਂ, ਜਿਹਦੀ ਡੈਥ ਹੋ ਗਈ ਸੀ ਲੁਧਿਆਣਾ ਕੋਰਟ ਕੰਪਲੈਕਸ ਕੇਸ ਦੇ ਵਿੱਚ, ਉਹਨੂੰ ਅੱਗੇ ਡਿਲੀਵਰ ਕੀਤੀ, ਇਸ ਦਿਲਬਾਗ ਨੇ ਡਿਲੀਵਰ ਕੀਤੀ ਹੈਗੀ ਔਰ ਉਹੀ ਫਰਦਰ ਜਿਹੜਾ ਹੈਗਾ ਉਸ ਬਲਾਸਟ ਵਿੱਚ ਵੀ ਕੁਛ ਹੋਇਆ। ਗ੍ਰਿਫਤਾਰੀ ਦੇ ਦੌਰਾਨ ਦਿਲਬਾਗ ਸਿੰਘ ਤੇ ਸਵਿੰਦਰ ਕੋਲੋਂ 1 ਕਿਲੋ ਹੈਰੋਇਨ ਵੀ ਬਰਾਮਦ ਕੀਤੀ ਗਈ ਹੈ। ਪੁਲਿਸ ਦੇ ਮੁਤਾਬਕ ਦਿਲਬਾਗ ਸਿੰਘ ਪਾਕਿਸਤਾਨ ਤੋਂ ਹੈਰੋਇਨ ਸਪਲਾਈ ਦਾ ਕੰਮ ਕਰਦਾ ਸੀ। ਇਸ ਦੇ ਨਾਲ ਹੀ ਗ੍ਰਿਫਤਾਰ ਕੀਤੇ ਗਏ ਮੁਲਜ਼ਮਾਂ ਵਿੱਚ ਇੱਕ ਨਾਬਾਲਿਗ ਹੈ ਜਿਸ ਦਾ ਨਾਮ ਸਰਬਜੀਤ ਸਿੰਘ ਦੱਸਿਆ ਜਾ ਰਿਹਾ ਹੈ, ਜੋ ਇਸ ਗਿਰੋਹ ਨੂੰ ਇੰਟਰਨੈਟ ਪ੍ਰੂਫਿੰਗ ਕਰਕੇ ਦਿੰਦਾ ਸੀ। ਜਿਹੜਾ ਲੜਕਾ ਹੈਗਾ ਇਹਦਾ ਨਾਮ ਸਰਬਜੀਤ ਹੈਗਾ ਤੇ ਇਹ 14-15 ਸਾਲ ਦਾ ਹੈਗਾ, ਪੇਰੈਂਟਸ ਨਹੀਂ ਹੈਗੇ ਇਹਦੇ, ਆਪਣੇ ਕਿਸੇ ਰਿਸ਼ਤੇਦਾਰ ਕੋਲ ਰਹਿੰਦਾ ਹੈਗਾ। ਇਹ ਲੜਕਾ ਜਿਹੜਾ ਹੈਗਾ ਇਹਨਾਂ ਦੇ ਪਿੰਡਾਂ ਵਿੱਚੋਂ ਹੀ ਹੈਗਾ, ਜਿੱਥੇ ਇਹ 4 ਅਕਿਊਜ਼ਡ ਹੈਗੇ ਉਹਨਾਂ ਦੇ ਪਿੰਡ 'ਚ ਹੀ ਰਹਿੰਦਾ ਹੈਗਾ, ਉੱਥੇ ਇਹਨਾਂ ਦਾ ਸੰਪਰਕ ਬਣਿਆ ਅਤੇ
ਉਸ ਦੇ ਨਾਲ ਫਿਰ ਉਹਨੇ ਆਪਣੇ ਕੰਮ 'ਚ ਜੋੜਿਆ। ਕਿਸ ਤਰ੍ਹਾਂ ਇਸ ਨੂੰ ਲਾਲਚ ਵਜੋਂ ਜੋੜਦੇ ਸੀ, ਨਾਲ ਕੋਈ ਪੈਸਾ ਦਿੰਦੇ ਸੀ ਜਾਂ ਉਹ ਆਪਣੀ ਮਰਜ਼ੀ ਦੇ ਨਾਲ ਹੀ ਇਹਨਾਂ ਦੇ ਨਾਲ ਜੁੜਿਆ? ਇਹ ਰੀਸੈਂਟਲੀ ਜੁੜਿਆ ਸੀ ਹਲੇ, ਤੇ ਮਤਲਬ ਕਿ ਜਿਹੜੀ ਮੈਂ ਪਹਿਲਾਂ ਵੀ ਅਰਜ਼ ਕੀਤੀ ਹੈ ਕਿ ਟੈਕਨੀਕਲ ਸਪੋਰਟ, ਮੋਬਾਈਲ ਵਗੈਰਾ ਚਲਾਉਣਾ, ਇੰਟਰਨੈਟ 'ਤੇ ਸਪੂਫਿੰਗ ਦਾ ਨੰਬਰ ਕਰਨਾ, ਉਹ ਇਹ ਇਹਨਾਂ ਦੀ ਮਦਦ ਕਰਦਾ ਰਿਹਾ। ਫਿਲਹਾਲ ਇਹਨੂੰ ਕਿਸੇ ਵੀ ਖੇਪ ਵਾਸਤੇ ਜਾਂ ਸਮਾਨ ਚੱਕਣ ਵਾਸਤੇ ਬਾਰਡਰ 'ਤੇ ਨਹੀਂ ਭੇਜਿਆ ਗਿਆ ਸੀਗਾ, ਇਹ ਸਿਰਫ ਟੈਕਨੀਕਲ ਸਪੋਰਟ ਵਾਸਤੇ ਇਹਨਾਂ ਬੰਦਿਆਂ ਨਾਲ ਜੁੜਿਆ ਸੀਗਾ। ਮੋਹਾਲੀ ਵਿੱਚ ਇੰਟੈਲੀਜੈਂਸ ਵਿੰਗ ਤੇ ਹੋਏ ਹਮਲੇ ਤੋਂ ਬਾਅਦ ਤੋਂ ਹੀ ਪੰਜਾਬ ਪੁਲਿਸ ਅਲਰਟ ਤੇ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਵੀਰਵਾਰ ਨੂੰ ਹੀ ਸੂਬੇ ਦੀ ਸੁਰੱਖਿਆ ਦੇ ਮੱਦੇਨਜ਼ਰ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਰਾਸ਼ਟਰੀ ਸੁਰੱਖਿਆ ਸਲਾਹਕਾਰ ਅਜੀਤ ਡੋਵਾਲ ਦੇ ਨਾਲ ਮੁਲਾਕਾਤ ਕੀਤੀ ਸੀ ਤੇ ਕੇਂਦਰ ਤੋਂ ਹੋਰ ਸੁਰੱਖਿਆ ਬਲਾਂ ਦੀ ਮੰਗ ਵੀ ਕੀਤੀ ਗਈ ਸੀ। ਮੋਹਾਲੀ ਬਲਾਸਟ ਤੋਂ ਬਾਅਦ ਪੁਲਿਸ ਅਤੇ ਐਸਟੀਐਫ ਨੂੰ ਇਹ ਵੱਡੀ ਸਫਲਤਾ ਮਿਲੀ ਹੈ। ਇੱਥੇ ਰੁਕਦੇ ਇੱਕ ਛੋਟੇ ਜਿਹੇ ਬ੍ਰੇਕ ਦੇ ਲਈ, ਪਰ ਬ੍ਰੇਕ ਦੇ ਉਸ ਪਾਰ ਤੁਹਾਨੂੰ ਦੱਸਾਂਗੇ ਕਿ ਪੰਜਾਬ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਕਿਹੋ ਜਿਹੀ ਰਹੀ ਤੇ ਕਿਹੜੇ ਕਿਹੜੇ MLA ਨੇ ਖੁਦ ਆਪਣੇ ਖੇਤਾਂ ਦੇ ਵਿੱਚ ਕੀਤੀ ਸਿੱਧੀ ਬਿਜਾਈ। ਪੰਜਾਬ ਦੇ ਵਿੱਚ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਹੋ ਗਈ ਹੈ ਤੇ ਲੋਕਾਂ ਨੂੰ ਪ੍ਰੇਰਿਤ ਕੀਤਾ ਜਾ ਸਕੇ ਇਸ ਲਈ ਵਿਧਾਇਕ ਖੁਦ ਟਰੈਕਟਰ ਲੈ ਕੇ ਖੇਤਾਂ 'ਚ ਨਿਤਰੇ ਝੋਨੇ ਦੀ ਸਿੱਧੀ ਬਿਜਾਈ ਕੀਤੀ। ਮੁੱਖ ਮੰਤਰੀ ਨੇ ਵੀ ਅਪੀਲ ਕੀਤੀ ਹੋਈ ਹੈ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਇਸ ਵਾਰ ਝੋਨੇ ਦੀ ਸਿੱਧੀ ਹੀ ਬਿਜਾਈ ਕੀਤੀ ਜਾਏ। ਪੰਜਾਬ ਵਿੱਚ ਝੋਨੇ ਦੀ ਸਿੱਧੀ ਬਿਜਾਈ ਸ਼ੁਰੂ ਹੋ ਗਈ ਹੈ। ਮਾਨ ਸਰਕਾਰ ਨੇ ਇਸ ਵਾਰ ਝੋਨੇ ਦੀ ਸਿੱਧੀ ਬਿਜਾਈ ਨੂੰ ਉਤਸ਼ਾਹਿਤ ਕਰਨ ਵਾਸਤੇ ਤੇ ਪਨੀਰੀ ਰਾਹੀਂ ਝੋਨਾ ਲਾਉਣ ਦੀ ਪ੍ਰਕਿਰਿਆ ਨੂੰ ਘਟਾਉਣ ਦੇ ਲਈ 1500 ਰੁਪਏ ਪ੍ਰਤੀ ਏਕੜ ਦੇਣ ਦਾ ਐਲਾਨ ਕੀਤਾ ਹੋਇਆ। ਇਸ ਉਪਰਾਲੇ ਤੋਂ ਪ੍ਰੇਰਿਤ ਹੋ ਕੇ ਕਿਸਾਨ ਨਾਭਾ ਦੇ ਪਿੰਡ ਤੁੰਗਾ ਵਿਖੇ ਵੱਡੇ ਪੱਧਰ ਤੇ ਸਿੱਧੀ ਬਿਜਾਈ ਕਰਕੇ ਪਾਣੀ ਨੂੰ ਬਚਾਉਣ ਵਿੱਚ ਜੁਟ ਗਏ ਨੇ। ਤਕਰੀਬਨ ਸਾਰੇ ਹੀ ਪਿੰਡ ਵੱਲੋਂ ਸਿੱਧੀ ਬਿਜਾਈ ਕਰਨ ਦਾ ਐਲਾਨ ਕੀਤਾ ਗਿਆ ਕਿਉਂਕਿ ਉਹ ਭਗਵੰਤ ਮਾਨ ਦੇ ਵੱਲੋਂ ਕੀਤੀ ਗਈ ਅਪੀਲ ਤੋਂ ਕਾਫੀ ਪ੍ਰਭਾਵਿਤ ਨੇ। ਬਹੁਤ ਵਧੀਆ ਗੱਲ ਹੈ ਜੇ ਸਿੱਧੀ ਬਿਜਾਈ ਹੋ ਜਾਵੇ ਤਾਂ ਹੈ ਤਾਂ ਬਹੁਤ ਵਧੀਆ ਗੱਲ। ਇਹਦੇ ਨਾਲ ਨਾ ਅਸਲ ਦੇ ਵਿੱਚ ਜਿਹੜਾ ਸਾਰਿਆਂ ਤੋਂ ਮੇਨ ਫੰਡਾ ਹੈਗਾ ਉਹ ਇਹ ਆ ਵੀ ਜਿਹੜਾ ਟ੍ਰੈਡੀਸ਼ਨਲ ਸੀ ਕੱਦੂ ਕਰਕੇ ਪਹਿਲਾਂ ਲਾਉਂਦੇ ਸੀ ਝੋਨਾ, ਉਹਦੇ ਨਾਲ ਮਤਲਬ ਕਿ ਵਾਟਰ ਰੀਚਾਰਜ ਨਹੀਂ ਸੀ ਹੁੰਦਾ। ਜਿਹੜੀ ਹੁਣ ਡਾਇਰੈਕਟ ਜਿਹੜੀ ਅਸੀਂ ਇਹ ਬਿਜਾਈ ਕਰਾਂਗੇ ਇਹਦੇ ਨਾਲ ਵਾਟਰ ਰੀਚਾਰਜ ਹੋਊਗਾ। ਕੱਦੂ ਕਰਨ ਦੇ ਨਾਲ ਜਿਹੜਾ ਧਰਤੀ ਦੇ ਹੇਠਾਂ ਪਾਣੀ ਨਹੀਂ ਸੀ ਜਾਂਦਾ। ਸਾਰਿਆਂ ਤੋਂ ਵੱਡੀ ਗੱਲ ਤਾਂ ਇਹ ਆ ਵੀ ਇੱਕ ਤਾਂ ਅਸੀਂ ਪਾਣੀ ਘੱਟ ਕੱਢਾਂਗੇ, ਦੂਜਾ ਜਿਹੜੀ ਸਾਰਿਆਂ ਤੋਂ ਵੱਡੀ ਇਹ ਸੀ ਵੀ ਹੜ੍ਹਾਂ ਦੀ ਜਿਹੜੀ ਸਮੱਸਿਆ ਆਉਂਦੀ ਸੀ ਇੱਥੇ ਉਹਨੇ ਬਹੁਤ ਹੱਦ ਤੱਕ ਕੰਟਰੋਲ ਹੋ ਜਾਣਾ ਕਿਉਂਕਿ ਇਹਨਾਂ ਖੇਤਾਂ ਦੇ ਹੇਠਾਂ ਹੀ ਪਾਣੀ ਚੱਲਿਆ ਨਾ, ਉਹਦੇ ਨਾਲ ਹੀ ਪਾਣੀ ਦਾ ਲੈਵਲ ਉੱਚਾ ਉੱਠਣਾ ਗਾ। ਮਤਲਬ ਕਿ ਬਹੁਤ ਵਧੀਆ ਉਪਰਾਲਾ ਜਿਹੜੀ ਅਸੀਂ 1500 ਵਾਲੀ ਗੱਲ ਕਰਦੇ ਹਾਂ ਵੀ ਸਰਕਾਰ ਨੇ 1500 ਦਿੱਤਾ ਜਾਂ ਉਹ ਘੱਟ ਦਿੱਤਾ, ਜ਼ਿਆਦਾ ਦੇਣਾ ਚਾਹੀਦਾ ਸੀ। ਚਲੋ ਇਹਦਾ ਇੱਕ ਮੋਟੀਵੇਸ਼ਨ ਆ ਜੀ ਕਿਸਾਨਾਂ ਨੂੰ ਕਰਨ ਲਈ, ਪੈਸੇ ਕੋਈ ਮਾਇਨੇ ਨਹੀਂ ਰੱਖਦੇ ਵੀ ਘੱਟ ਦਿੱਤਾ ਜਾਂ ਵੱਧ, ਮਤਲਬ ਇਹ ਵੀ ਮੋਟੀਵੇਟ ਕੀਤਾ ਸਰਕਾਰ ਨੇ, ਬਹੁਤ ਵਧੀਆ ਗੱਲ ਲੱਗੀ। ਉਧਰ ਆਮ ਆਦਮੀ ਪਾਰਟੀ ਦੇ ਵਿਧਾਇਕ ਵੀ ਸਿੱਧੀ ਬਿਜਾਈ ਕਰ ਰਹੇ ਨੇ। ਨਾਭਾ ਵਿੱਚ ਵਿਧਾਇਕ ਦੇਵ ਮਾਨ ਨੇ ਖੁਦ ਟਰੈਕਟਰ ਚਲਾ ਕੇ ਸਿੱਧੀ ਬਿਜਾਈ ਕੀਤੀ ਹੈ। ਬੱਸੀ ਪਠਾਣਾ ਦੇ ਆਮ ਆਦਮੀ ਪਾਰਟੀ ਦੇ ਵਿਧਾਇਕ ਰੁਪਿੰਦਰ ਸਿੰਘ ਨੇ ਵੀ ਬਿਜਾਈ ਕਰ ਵਾਤਾਵਰਨ ਸੰਭਾਲ ਦਾ ਸੁਨੇਹਾ ਦਿੱਤਾ ਹੈ ਅਤੇ ਹੋਰ ਲੋਕਾਂ ਨੂੰ ਵੀ ਇਸ ਦੇ ਲਈ ਪ੍ਰੇਰਿਤ ਕੀਤਾ। ਸਿੱਧੀ ਬਿਜਾਈ ਦਾ ਉਹਨਾਂ ਨੇ ਫਾਰਮੂਲਾ ਦਿੱਤਾ, ਉਹਦੇ ਤਹਿਤ ਪਿੰਡ ਸਜਾਦਪੁਰ ਵਿਖੇ ਸਾਡੇ ਕਿਸਾਨ ਵੀਰ ਸੁਖਵਿੰਦਰ ਸਿੰਘ ਜੀ ਨੇ ਸਾਥ ਦੇਣ ਦਾ ਫੈਸਲਾ ਕੀਤਾ ਅਤੇ ਸਾਰਿਆਂ ਨੂੰ ਨਾਲ ਲੈ ਕੇ ਚੱਲਣ ਦਾ ਫੈਸਲਾ ਕੀਤਾ ਅਤੇ ਉਹਨਾਂ ਨੇ ਸਰਦਾਰ ਭਗਵੰਤ ਸਿੰਘ ਮਾਨ ਜੀ ਦੇ ਇਹ ਇਸ ਨਿਰਦੇਸ਼ 'ਤੇ ਫੁੱਲ ਚੜਾਏ ਨੇ ਅਤੇ 10 ਏਕੜ ਜਿਹੜੀ ਆ ਜ਼ਮੀਨ ਉਹਦੇ 'ਤੇ ਸਿੱਧੀ ਬਿਜਾਈ ਕਰਨ ਲੱਗੀਆਂ। ਉਹਦੀ ਅਪੀਲ ਵੀ ਕਰਦੇ ਹਾਂ ਹਲਕੇ ਦੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਕਿ ਜਿਹੜਾ ਨਵਾਂ ਫਾਰਮੂਲਾ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਜਿਹਦੇ ਲਈ ਨਿਰਦੇਸ਼ ਦਿੱਤੇ ਨੇ ਆਪਾਂ ਉਹਨਾਂ 'ਤੇ ਫੁੱਲ ਚੜਾਈਏ, CM ਸਾਹਿਬ ਦੀ ਗੱਲ ਨੂੰ ਜ਼ਰੂਰ ਮੰਨੀਏ। ਸੋ ਇਹ ਨਵਾਂ ਇਨੀਸ਼ੀਏਟਿਵ ਆ ਸਾਡੇ ਲਈ ਵੀ ਨਵੀਂ ਗੱਲ ਆ। ਸੋ ਅਸੀਂ ਆਸ ਕਰਦੇ ਹਾਂ ਪਰਮਾਤਮਾ ਅੱਗੇ ਜਿਸ ਇਹ ਉਮੀਦ ਦੇ ਨਾਲ ਇਸ ਫਸਲ ਦਾ ਸ਼ੁਰੂਆਤ ਕੀਤੀ ਹੈ ਤੇ ਵਧੀਆ ਝਾੜ ਨਿਕਲੂਗਾ ਤੇ ਸਾਰੇ ਆਪਾਂ ਖੁਸ਼ ਰਵਾਂਗੇ। ਸਰਕਾਰ ਵੱਲੋਂ ਇਸ ਵਾਰ ਸਿੱਧੀ ਬਿਜਾਈ ਹੇਠ 12 ਲੱਖ ਹੈਕਟੇਅਰ ਰਕਬਾ ਲਿਆਉਣ ਦਾ ਟੀਚਾ ਮਿੱਥਿਆ ਗਿਆ ਹੈ। ਖੇਤੀਬਾੜੀ ਅਧਿਕਾਰੀਆਂ ਦੇ ਮੁਤਾਬਕ ਝੋਨੇ ਦੀ ਸਿੱਧੀ ਬਿਜਾਈ ਦੇ ਨਾਲ 15-20% ਪਾਣੀ ਦੀ ਬਚਤ ਹੁੰਦੀ ਹੈ ਤੇ 12% ਪਾਣੀ ਜ਼ਮੀਨ ਵਿੱਚ ਵੱਧ ਰਿਚਾਰਜ ਹੁੰਦਾ ਹੈ। ਪੰਜਾਬ ਮੇਲ ਦੇ ਵਿੱਚ ਅੱਜ ਦੇ ਲਈ ਇੰਨਾ ਹੀ। ਮੈਨੂੰ ਦਿਓ ਇਜਾਜ਼ਤ, ਪਰਦੇਸ਼ ਦੁਨੀਆ ਤੇ ਪੰਜਾਬ ਦੀ ਹਰ ਵੱਡੀ ਖਬਰ ਦੇਖਣ ਦੇ ਲਈ ਦੇਖਦੇ ਰਹੋ ABP ਸਾਂਝਾ।